कैप्टन सरकार मेरे वालों तो इस टाइम मुर्दाबाद है। मैं क्या सरकार को पैसा नहीं, हर कुछ कर सकती है पर नहीं करना। मौसम विभाग ਵੱਲੋਂ अगले 48 घंटे भारी बारिश पैण ਦੀ ਚੇਤਾਵਨੀ ਦਿੱਤੀ ਗਈ ਤਾਂ ਭਾਖੜਾ ਡੈਮ ਦੇ ਪ੍ਰਬੰਧਕਾਂ ਵੱਲੋਂ ਪੈਦਾ ਹੋਣ ਵਾਲੇ ਖਤਰੇ ਨੂੰ ਦੇਖਦਿਆਂ ਡੈਮ ਚੋਂ ਛੱਡੇ ਪਾਣੀ ਨੇ ਸਤਲੁਜ ਦਰਿਆ ਰਾਹੀਂ ਸ੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਨਾਲ ਲੱਗਦੇ ਕਈ ਪਿੰਡਾਂ ਨੂੰ ਆਪਣੀ ਚਪੇਟ 'ਚ ਲੈ ਲਿਆ। ਸਥਾਨਕ ਪਿੰਡ ਲੋਧੀਪੁਰ ਸਣੇ ਤਕਰੀਬਨ ਕਈ ਦਰਜਨਾਂ ਪਿੰਡ ਪਾਣੀ ਦੀ ਚਪੇਟ 'ਚ ਆ ਗਏ। ਲਗਾਤਾਰ ਪੈ ਰਹੀ ਬਾਰਿਸ਼ ਅਤੇ ਸਤਲੁਜ ਦਰਿਆ 'ਚ ਲਗਾਤਾਰ ਵੱਧ ਰਹੇ ਪਾਣੀ ਨੇ ਦਰਿਆ ਦੇ ਨਾਲ ਰਹਿੰਦੇ ਲੋਕਾਂ 'ਚ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਉਧਰ ਜੇਕਰ ਗੱਲ ਕੀਤੀ ਜਾਵੇ ਪਿੰਡ ਲੋਧੀਪੁਰ ਦੀ ਤਾਂ ਪਿੰਡ ਵਿੱਚ ਪਿਛਲੇ 3 ਦਿਨਾਂ ਤੋਂ ਕਰੀਬ 5-5 ਫੁੱਟ ਪਾਣੀ ਭਰਿਆ ਹੋਇਆ ਅਤੇ ਪਿੰਡ ਦੇ ਲੋਕ ਬਾਕੀ ਦੁਨੀਆ ਤੋਂ ਪੂਰੀ ਤਰ੍ਹਾਂ ਕੱਟੇ ਗਏ ਨੇ, ਜਿਸ ਕਾਰਨ ਨਾ ਤਾਂ ਪਿੰਡ ਵਾਸੀਆਂ ਨੂੰ ਖਾਣ ਲਈ ਰੋਟੀ ਮਿਲ ਰਹੀ ਹੈ ਅਤੇ ਨਾ ਹੀ ਪੀਣ ਲਈ ਸਾਫ਼ ਪਾਣੀ। ਹਾਲਾਤ ਇਹ ਨੇ ਕਿ ਪ੍ਰਸ਼ਾਸਨ ਵੱਲੋਂ ਪਿੰਡ ਦੀ ਲਾਈਟ ਕੱਟ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹਾਲਾਤ ਹੋਰ ਵੀ ਭਿਆਨਕ ਹੋ ਚੁੱਕੇ ਨੇ। ਉਧਰ ਇੰਨਾ ਸਭ ਹੋਣ ਤੋਂ ਬਾਅਦ ਪਿੰਡ ਵਾਸੀ ਹੁਣ ਸੜਕਾਂ ਤੇ ਉਤਰ ਆਏ ਨੇ ਅਤੇ ਪ੍ਰਸ਼ਾਸਨ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਹਰ ਸਾਲ ਹੀ ਸਤਲੁਜ ਦੇ ਪਾਣੀ ਦੀ ਮਾਰ ਉਹਨਾਂ ਨੂੰ ਪੈਂਦੀ ਹੈ, ਪਰ ਹਰ ਸਾਲ ਹੀ ਸਿਆਸਤਦਾਨ ਆਉਂਦੇ ਨੇ ਅਤੇ ਸਿਆਸਤ ਕਰਕੇ ਚਲੇ ਜਾਂਦੇ ਨੇ, ਜਦ ਕਿ ਉਹਨਾਂ ਦੀਆਂ ਸਮੱਸਿਆਵਾਂ ਦਾ ਅੱਜ ਤੱਕ ਵੀ ਕਿਸੇ ਵੱਲੋਂ ਪੁਖਤਾ ਹੱਲ ਨਹੀਂ ਦੱਸਿਆ ਗਿਆ। ਦੇਵੀ ਨਾਮ ਹੈ ਜੀ। ਠੀਕ ਹੈ ਜੀ। 88 ਤੋਂ ਲਾ ਕੇ ਸਾਡੀ ਇੰਨੀ ਬਰਾਬਾਦੀ ਹੈ ਨਾ, ਹੱਦ ਤੋਂ ਵੀ ਜ਼ਿਆਦਾ। ਸਾਨੂੰ ਨਾ ਘਰ ਦਾ ਪਤਾ ਕਿੱਥੇ ਘਰ ਹੈ। 2 ਕਿਲੋਮੀਟਰ ਪਾਣੀ ਦੂਰ ਤਾਂ ਸਾਡੇ ਘਰ ਤੋਂ, ਜਿਹੜਾ ਹੁਣ ਸਾਡੇ ਘਰ ਦੇ ਵਿੱਚ ਆ ਕੇ ਵੜ ਗਿਆ। ਕਿੰਨੇ ਫੁੱਟ ਪਾਣੀ ਹੈ ਜੀ? ਅੱਜ ਕਮ ਸੇ ਕਮ ਵੀ ਜਾਂ 5 ਫੁੱਟ ਪਾਣੀ ਅੱਜ ਘਰ ਦੇ ਵਿੱਚ ਹੈ ਜੀ। 3 ਦਿਨ ਹੋ ਗਏ ਇਸੇ ਤੱਕ ਪਾਣੀ ਘਰ ਦੇ ਵਿੱਚ ਵੜੇ ਨੂੰ। ਹਰ ਸਾਲ ਖਬਰਾਂ ਲਾਈ ਦੀਆਂ, ਹਰ ਸਾਲ ਅਸੀਂ ਮੰਗਾਂ ਕਰੀਦੀਆਂ ਵੀ ਸਾਨੂੰ ਇਹਦੇ ਪਾਣੀ ਦਾ ਕੁਛ ਹੱਲ ਕਰੇ ਸਰਕਾਰ, ਕੋਈ ਨਹੀਂ ਕਰਦੀ ਜੀ। ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਵੀਰ ਜੀ ਸਾਡੀਆਂ 4-5 ਜੋੜੀਆਂ ਬੈੱਡਾਂ ਦੀਆਂ ਹੈ, 3 ਪੇਟੀਆਂ ਹੈ। ਪਸ਼ੂਆਂ ਦਾ ਕੋਈ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਉਹ ਗੇਟ ਤੇ ਅੰਦਰ ਤਰਿਆ ਕਰਦੀਆਂ, ਸਾਨੂੰ ਪਤਾ ਨਹੀਂ। ਫਿਰ ਜੇ LCD ਵਾਸ਼ਿੰਗ ਮਸ਼ੀਨ ਕੋਈ ਮੰਗ ਕੀਤੀ? ਕੋਈ ਨਹੀਂ ਜੀ ਕੀਤੀ। ਤੁਹਾਡੀ ਸੁਣੀ ਕੁਛ ਨਹੀਂ ਸੁਣੀ ਜੀ। ਤੁਹਾਨੂੰ ਰੋਟੀ ਪਾਣੀ ਦਿੱਤੀ ਜਾਂ ਨਹੀਂ? ਕੁਛ ਨਹੀਂ, ਰੋਟੀ ਨਹੀਂ, ਪਾਣੀ ਨਹੀਂ, ਸਾਨੂੰ ਕਦੇ ਕੁਝ ਪੁੱਛਿਆ ਹੀ ਨਹੀਂ ਜੀ। ਇੰਨੇ ਸਾਲ 88 ਤੋਂ ਲਾ ਕੇ ਤੁਸੀਂ ਦੇਖ ਲਓ, ਸਾਨੂੰ ਕਦੇ ਖਰਾਬਾ ਨਹੀਂ ਦਿੱਤਾ, ਕਦੇ ਸਾਨੂੰ ਕੋਈ ਸਾਰ ਨਹੀਂ ਕੀਤੀ। ਮੁਆਵਜ਼ਾ ਮਿਲਿਆ? ਕੋਈ ਮੁਆਵਜ਼ਾ ਨਹੀਂ ਜੀ ਮਿਲਿਆ, ਦਿੱਤਾ ਹੀ ਨਹੀਂ ਇਸ ਮੁਆਵਜ਼ਾ। ਅਸੀਂ ਕਰੇਟ ਬਾਲ ਮੰਗਦੇ ਤੇ ਵੀ ਕਰੇਟ ਵਾਲੇ ਲੱਗ ਜਾਣ, ਕੁਝ ਪਾਣੀ ਤਰਮ ਆਵੇ, ਸਾਡੇ ਕੁਛ ਨੂੰ ਕੁਛ ਬਚਾਅ ਹੋ ਜਾਵੇ। ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਵੋਟਾਂ ਦੇ ਟਾਈਮ ਨੂੰ ਆ ਕੇ ਹਰ ਸਰਕਾਰ ਸਾਨੂੰ ਮਿਹਨਤਾਂ ਕਰਦੀ ਵੀ ਸਾਨੂੰ ਬਣਾਓ, ਤੁਸੀਂ ਦੇਖਿਓ ਅਸੀਂ ਕੀ ਕਰਾਂਗੇ। ਠੀਕ ਹੈ ਜੀ। ਹਰ ਵਾਰੀ ਜਦ ਵੋਟਾਂ ਪੈ ਜਾਂਦੀਆਂ ਜੀ। ਤੁਹਾਡਾ ਕਿੱਥੇ ਦੇ ਰਹਿਣ ਵਾਲੇ ਹੋ? ਭਾਜੀ ਮੇਰਾ ਨਾਮ ਹੈ ਰਿੰਕੂ, ਮੈਂ ਪਿੰਡ ਲੋਧੀਪੁਰ ਤੋਂ ਰਹਿਣ ਵਾਲਾ ਹੈ। ਜਾਮ ਕਿਉਂ ਲਾਇਆ ਸੀ ਜੀ? ਜਾਮ ਇਸ ਕਰਕੇ ਲਾਇਆ ਸੀ, ਸਾਨੂੰ 15 ਸਾਲ ਹੋ ਗਏ ਸਰਕਾਰਾਂ ਨੂੰ। ਪਹਿਲੀ ਗੱਲ ਤਾਂ ਸਾਨੂੰ ਦਰਿਆ ਵਗਦਾ ਸਾਡੇ ਲਾਗੇ, ਕਿ ਦਰਿਆ ਨੂੰ ਹਰ ਸਰਕਾਰ ਆਂਦੀ, BJP ਆਂਦੀ, ਕਦੀ ਅਕਾਲੀ ਆਂਦੀ ਦੀ, ਕਦੀ ਕਾਂਗਰਸ ਆਂਦੀ ਕਿ ਤੁਹਾਡਾ ਕੰਮ ਕਰ ਦਾਂਗੇ। ਹੁਣ ਸਾਡੇ 6-6 ਫੁੱਟ ਪਾਣੀ ਸਾਡੇ ਅੰਦਰਾਂ 'ਚ ਘਰਾਂ 'ਚ ਵੜ ਗਿਆ ਹੈ, ਘਰਾਂ ਦਾ ਸਮਾਨ ਵੀ ਹੜ ਚੁੱਕਿਆ, ਅਸੀਂ ਘਰ ਤੋਂ ਬੇਘਰ ਹੋ ਚੁੱਕੇ ਹਾਂ, ਪਰ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ। ਇਸ ਕਰਕੇ ਅਸੀਂ ਮੁੱਦਾ ਇਹ ਲਿਆ ਕਿ ਅਸੀਂ ਰੋਡ ਤੇ ਜਾਮ ਲਾਵਾਂਗੇ, ਫਿਰ ਸਾਡੇ ਕੋਲ ਆਵਾਂਗੇ। ਅਸੀਂ ਰੋਡ ਤੇ ਜਾਮ ਲਾਇਆ ਤੇ ਪੁਲਿਸ ਵਾਲੇ ਆਏ ਤੇ ਪੁਲਿਸ ਨੇ ਆ ਕੇ ਕਿਹਾ ਕਿ ਤੁਹਾਡਾ ਮਸਲਾ ਅਸੀਂ ਹੱਲ ਕਰਵਾਉਂਦੇ ਹਾਂ, ਪਰ ਇਹ ਹਰ ਵਾਰੀ ਹੁੰਦਾ, ਪੁਲਿਸ ਆਂਦੀ ਸਾਡੀ ਸੁਣਦੀ, ਬਸ ਕੁਝ ਨਹੀਂ ਕੰਮ ਹੁੰਦਾ। ਪਰ 15 ਸਾਲ ਹੋ ਗਏ। ਜੇ ਸਰਕਾਰ ਚਾਹਵੇ ਕਿਆ ਨਹੀਂ ਕਰ ਸਕਦੀ? ਸਰਕਾਰ ਚਾਹਵੇ ਤਾਂ ਦਰਿਆ ਦੇ ਕੰਢੇ ਕਰੇਟਵਾਲ ਚੈਨਲਾਈਜ਼ ਕਰ ਸਕਦੀ ਹੈ। ਕਿਆ ਸਰਕਾਰ ਕੋਲ ਪੈਸਾ ਨਹੀਂ, ਹਰ ਕੁਝ ਕਰ ਸਕਦੀ ਹੈ ਪਰ ਨਹੀਂ ਕਰਨਾ। ਇਸ ਕਰਕੇ ਕਾਂਗਰਸ ਸਰਕਾਰ ਪਰ ਸਾਨੂੰ ਉਮੀਦ ਦੀ ਕਿ ਕਾਂਗਰਸ ਸਰਕਾਰ ਨੂੰ ਅਸੀਂ ਵੋਟਾਂ ਪਾਈਆਂ ਕਿ ਸਾਨੂੰ ਇਹਨਾਂ 'ਤੇ ਉਮੀਦ ਸੀ ਕਿ ਇਹ ਸਾਡਾ ਕੰਮ ਕਰਨਗੇ, ਪਰ ਇਹਨਾਂ ਨੇ ਵੀ ਕੋਈ ਦਿਲਚਸਪੀ नहीं दिली ਕੰਮ 'ਚ। कैप्टन सरकार मेरे वालों तो इस टाइम मुर्दाबाद है। मैं खुद कांग्रेसी था पर नहीं, मुर्दाबाद है। हम कांग्रेस के बिल्कुल खिलाफ हो चुके हैं, इसलिए हम तो ये चाहते हैं कि हमारा काम हो। अगर ਜਿਹੜੇ ਘਰਾਂ ਦੇ ਵਿੱਚ ਪਾਣੀ ਵੜਿਆ, ਕਿਆ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਰੋਟੀ ਦਾ ਇੰਤਜ਼ਾਮ ਕੀਤਾ? ਕੋਈ ਰੋਟੀ ਨਹੀਂ ਜੀ, ਕੋਈ ਸਾਡੇ ਡੰਗਰ ਇਸ ਟਾਈਮ ਵੀ ਪਾਣੀ 'ਚ ਵਗ ਰਹੇ हैं। ਪ੍ਰਸ਼ਾਸਨ ਚਾਹੇ ਤਾਂ ਉੱਥੇ ਜਾ ਕੇ ਦੇਖ ਸਕਦਾ ਹੈ। ਡੰਗਰਾਂ ਨੂੰ ਕੋਈ ਚਾਰਾ ਨਹੀਂ, ਉਹ ਭੁੱਖੇ ਮਰ ਰਹੇ। ਅਸੀਂ 2 ਦਿਨ ਹੋ ਗਏ ਭੁੱਖੇ, ਸਾਡੇ ਬੱਚੇ ਵੀ ਸਕੂਲ ਨਹੀਂ ਜਾ ਪਾ ਰਹੇ। ਤੁਹਾਨੂੰ ਪ੍ਰਸ਼ਾਸਨ ਵੱਲੋਂ ਰੋਟੀ ਦਿੱਤੀ ਗਈ? ਕੋਈ ਖਾਣਾ ਨਹੀਂ ਪ੍ਰਸ਼ਾਸਨ ਵੱਲੋਂ, ਕੋਈ ਯਾਰ ਦੋਸਤ ਮਿੱਤਰ। ਹਾਲਾਂਕਿ ਪਿੰਡ ਵਾਸੀਆਂ ਵੱਲੋਂ ਜਾਮ ਅੱਧਾ ਘੰਟਾ ਹੀ ਲਗਾਇਆ ਗਿਆ, ਪਰ ਇਸ ਦੌਰਾਨ ਮੁੱਖ ਮਾਰਗ ਤੇ ਲੰਮੀਆਂ ਲਾਈਨਾਂ ਲੱਗ ਗਈਆਂ। ਲੋਕ ਜਾਮ 'ਚ ਫਸੇ ਦਿਖਾਈ ਦਿੱਤੇ, ਜਿਸ ਨੂੰ ਦੇਖਦਿਆਂ ਸਥਾਨਕ ਪ੍ਰਸ਼ਾਸਨ ਵੱਲੋਂ ਲੋਕਾਂ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀ ਮਦਦ ਦਾ ਭਰੋਸਾ ਦਿੱਤਾ ਗਿਆ। ਮੰਗ ਸੀ ਵੀ ਜਿਹੜਾ ਦਰਿਆ ਦਾ ਪਾਣੀ ਆਉਂਦਾ, ਇਹਦੇ ਆਲੇ ਦੁਆਲੇ ਜਿਹੜਾ ਬੰਨ੍ਹ ਆ ਉਹ ਪੱਥਰਾਂ ਦਾ ਤੇ ਜਾਲ ਲਗਾਇਆ ਜਾਵੇ ਲੋਹੇ ਦਾ। ਵੀ ਪਹਿਲਾਂ ਬੋਰੀਆਂ ਲੱਗਦੀਆਂ, ਬੋਰੀਆਂ ਖੁਰ ਜਾਂਦੀਆਂ ਨੇ। ਉਹਦੇ ਸੰਬੰਧੀ ਮੈਂ ਇਹਨਾਂ ਦੀ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਜਾ ਰਿਹਾ। ਸਾਡੇ SDM ਸਾਹਿਬ
ਇੱਥੇ ਦੇ ਤੇ ਜਿਹੜੇ ਸਾਡੇ ਐਸਪੀ ਸਾਹਿਬ ਆਏ ਹੋਏ ਨੇ ਇਸ ਇਲਾਕੇ ਦੇ ਜਿਹੜੇ ਏਰੀਆ ਸੁਪਰਵਾਈਜ਼ ਕਰ ਰਹੇ ਮੈਂ ਉਹਨਾਂ ਨੂੰ ਜਾ ਕੇ ਮਿਲਾਉਣਾ, ਇਹਨਾਂ ਦੀ ਜਿਹੜੀ ਧਿਆਨ ਆ ਸਰਕਾਰ ਦੇ ਧਿਆਨ 'ਚ ਲਿਆ ਕੇ ਇਹਨਾਂ ਦਾ ਪੱਕਾ ਇੰਤਜ਼ਾਮ ਕਰਾਂਗੇ। 15-20 ਮਿੰਟ ਵਾਸਤੇ ਜਾਮ ਲਗਾਇਆ ਗਿਆ, ਖੋਲ ਦਿੱਤਾ ਗਿਆ ਜੀ? ਬਿਲਕੁਲ ਖੋਲ੍ਹ ਦਿੱਤਾ, ਟ੍ਰੈਫਿਕ ਚੱਲ ਰਿਹਾ ਵਾ। ਇਹਨਾਂ ਨੂੰ ਮੈਂ ਆਸ਼ਵਾਸਨ ਦਵਾਇਆ, ਐਸਡੀ ਸਾਹਿਬ ਨਾਲ ਮਿਲਾ ਕੇ ਡੀਸੀ ਸਾਹਿਬ ਨਾਲ ਮਿਲਾ ਕੇ ਇਹਨਾਂ ਦਾ ਅਸੀਂ ਹੱਲ ਕਰਾਉਂਦੇ ਹਾਂ ਜੀ। ਠੀਕ। ਦੱਸ ਦਈਏ ਕਿ ਭਾਖੜਾ ਡੈਮ ਵੱਲੋਂ ਛੱਡੇ ਜਾ ਰਹੇ 53,000 ਕਿਊਸਿਕ ਪਾਣੀ ਚੋਂ 30,700 ਕਿਊਸਿਕ ਪਾਣੀ ਇਕੱਲੇ ਸਤਲੁਜ ਦਰਿਆ 'ਚ ਆ ਰਿਹਾ ਹੈ ਅਤੇ ਬਾਕੀ ਪਾਣੀ ਨਾਲ ਲੱਗਦੀਆਂ 2 ਨਹਿਰਾਂ 'ਚ ਜਾ ਰਿਹਾ ਹੈ। ਇਸੇ ਤਰ੍ਹਾਂ ਨੰਗਲ ਡੈਮ ਤੋਂ ਨੰਗਲ ਹਾਈਡਲ ਨਹਿਰ 'ਚ 12,350 ਕਿਊਸਿਕ, ਸ੍ਰੀ ਅਨੰਦਪੁਰ ਸਾਹਿਬ ਹਾਈਡਲ ਨਹਿਰ 'ਚ 10,150 ਅਤੇ ਸਤਲੁਜ ਦਰਿਆ 'ਚ 30,700 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਸਤਲੁਜ ਦਰਿਆ ਦੇ ਨਾਲ ਲੱਗਦੇ ਕੱਚੇ ਬੰਨ੍ਹ ਨੂੰ ਪਾਰ ਕਰਦਿਆਂ ਭਾਰੀ ਮਾਤਰਾ 'ਚ ਪਾਣੀ ਪਿੰਡ ਲੋਧੀਪੁਰ ਅਤੇ ਬਾਕੀ ਦੇ ਪਿੰਡਾਂ 'ਚ ਆ ਵੜਿਆ, ਜਿਸ ਕਾਰਨ ਲੋਕਾਂ ਦਾ ਨੁਕਸਾਨ ਹਰ ਸਾਲ ਵਾਂਗੂ ਇਸ ਸਾਲ ਵੀ ਸਿਖਰਾਂ ਤੇ ਪਹੁੰਚ ਗਿਆ। ਸ੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, ਪੰਜਾਬੀ ਲੋਕ ਚੈਨਲ।